हाँ जी बेटा, स्वागत है तुहाडा अज दे वीडियो लैसन दे विच। मैं तुहानू अज करवाउण जा रही हां तुहाडा लैसन नंबर 9, आ ट्रेजर हंट। ट्रेजर हुंदा खजाना, हंट मीनस भाल, मीनस खजाने दी भाल। ते ये लैसन हैगा क्लास 7th दी इंग्लिश दी बुक दे विच, माई इंग्लिश कंपेनियन। सो तुसी किताबां ओपन करो, नाल नाल रीड करो और अंडरस्टैंड करो कि की हैगा इह कहानी। ठीक है, कौन कर रहा खजाने की भाल, तो की उन्हों खजाना लभ गया, ये सानू पता लगेगा लैसन नू रीड करन तो बाद। सो ओपन योर बुक्स, लैट्स रीड द लैसन। हाँ जी, ए आ बुक द लैसन नंबर 9। प्री रीडिंग दी एक्टिविटी हुंदी है। फर्स्ट ऑफ ऑल तुहानू सारयां नू पता एक्टिविटी 1, जिहदे विच कुछ नवें वर्ड्स दिते गए ने, उन्हां दी असीं प्रोनाउंसिएशन देखनी है, स्पैलिंग याद करने हैं, तो मीनिंग लिखने ने पंजाबी दे विच। बट इत्थे एक्टिविटी मैं तुहानू पहला नहीं करवावांगी, लैसन रीड करदे आ, ध्यान नाल सुणदे चलो। जिथे वर्ड आवे ठीक उहनू सुणो, उत्थे मैं की मीनिंग दस्या, किद्दां प्रोनाउंस कीता। ठीक, फिर उस तो बाद जदों मैं एक्टिविटीज सॉल्व करवावांगी, फिर तुसीं चैक करना कि तुहाडे किन्ने सही तुसीं जिहड़े फाइंड आउट कीते सी। ठीक है, सो लैट्स रीड द लैसन। ट्रेजर हंट। वन डे सागर वेंट टू अ लाइब्रेरी। एक दिन सागर लाइब्रेरी बिच गया। देयर ही फाउंड एन एंशेंट बुक। उत्थे उन्हूं एक प्राचीन, एंशेंट मीनस हुंदा पुरातन, प्राचीन जां हज़ारां साल पुराना कोई भी चीज़, हज़ारां साल पुरानी एक किताब मिली। फाउंड मीनस लभी। ही फ्लिप्ड थ्रू द पेजेस ऑफ द बुक। फ्लिप हुंदा गा पेज पलटना, टर्न ओवर करना, तो वह किताब के पेजा इधर उधर की कर लग्या, पलटन लग्या। इन द बुक ही सॉ अ हाई सॉ अ बिग शीट फोल्डर नीटली। फिर की है, उन्हें पुस्तक के जो पन्नियां पलटिया, एक बड़ा सफाई नाल मोड़िया होया कागज़ देखिया उन्हें। वो कागज़ की सी? ही ओपनड द शीट एंड सॉ दैट इट वॉज अ ट्रेजर मैप। उन्हें देखिया जिहड़ा बहुत सफाई नाल मोड़िया होया कागज़ सी, जदों उन्हें खोलिया पता लग्या कि खजाने का की है नक्शा, मैप की हुंदा नक्शा। हुर्रे हुर्रे कदों कहने असीं, खुशी विच, उन्हें खुशी विच चीकते हुए कहा, आई एम गोइंग टू फाइंड दिस ट्रेजर एंड हैव सम फन। ही सैड टू हिमसैल्फ, उन्हें अपने आप नूं कहा, मैं ये खजाना की है लभण जावांगा ते बहुत मज़ा आवेगा, है ना। सागर सैट ऑफ फॉर द ट्रेजर हंट। सैट ऑफ हुंदा यात्रा का आरंभ करना, किसी पासे चलना। ठीक है, सागर ने खजाने की भाल ली, फिर यात्रा की करती, शुरू करती, निकल पिया मीन जो खजाने की भाल कर। ही वॉकड एंड वॉकड एंड फाइनली रीच द फॉरैसट। वो चलता गया तो अखीर में कितने पहुँच गया, फॉरैसट की हुंदा जंगल, जंगल दे विच पहुँच गया। इन द फॉरैसट ही मैट अ लायन। जंगल दे विचों किनू मिलिया, शेर नू मिलिया। तो फिर वो की कहिंदा, यू आर स्ट्रोंग एंड ब्रेव, आई एम गोइंग ऑन अ ट्रेजर हंट, विल यू कम विद मी, सैड सागर टू द लायन। सागर ने शेर नू कहा, मैं खजाने की भाल विच चलिया, की तुसी मेरे नाल चलोगे। ठीक, ये खजाने की भाल की गल जी कर रहे हैं। ये मैप लभ्या सी जिहड़ा तुहानू ये मैप दिखाई दे रहा उपर। ठीक है, सो अगे फिर देखो हुण लायन की कहिंदा, जाऊँ कि नहीं। द लायन एग्रीड टू गो विद हिम। लायन राजी हो गया उन्हां दे नाल जाण दे लई। हाँ जी, लायन तो राजी हो गया। फिर दे बोथ वेंट इन टू द फॉरैसट। फिर बोथ मीनस दोवें, वो दोवें कौन, सागर ते लायन दोनों चल पे किधर नू, कित्थे पहुँच गए हो, फॉरैसट जंगल दे विच। द फॉरैसट वॉज डेंस एंड डार्क। डेंस मीनस संघना, डार्क मीनस हनेरा। जंगल सी जिहड़ा वो बहुत ही संघना अते हनेरा भी सी। अगे चलो फिर की कह रहे ने, सागर वॉज क्योर्ड बट दे अक्रॉस द फॉरैसट ईजीली बिकॉज द लायन वॉज बाय हिज साइड। सागर डर गया सी बहुत, पर उन्हें बहुत आसानी नाल जंगल पार कर लिया ईजीली। क्यों? क्योंकि उहदे नाल की सी, बाय हिज साइड मीनस उहदे नाल कौन सी, शेर सी। इसलिए दैन टू ऑफ दैम रीच अ माउंटेन। तो दोनों शेर ते सागर कित्थे पहुँचे, एक पहाड़ ते पहुँचे। देयर दे मैट एन ईगल। जिथे वह किनू मिले, एक ईगल नू मिले। ईगल की हुंदा पंजाबी च सिखांगे, इल।
You have excellent eyesight and you can alert us to dangers. We are looking for treasure. Will you come with us? Said Sagar to the eagle. ਹੁਣ ਉਹ ਈਗਲ ਨੂੰ ਕੀ ਕਹਿੰਦਾ ਸਾਗਰ? ਕਹਿੰਦਾ ਤੁਹਾਡੀ ਜਿਹੜੀ ਨਜ਼ਰ ਆ ਬਹੁਤ ਤੇਜ਼ ਤਰਾਰ ਆ, ਤੁਸੀਂ ਸਾਨੂੰ ਖਤਰੇ ਦੇ ਪ੍ਰਤੀ ਅਲਰਟ ਕਰ ਸਕਦੇ ਹੋ। ਅਸੀਂ ਖਜ਼ਾਨੇ ਦੀ ਭਾਲ ਵਿੱਚ ਚੱਲੇ ਹਾਂ, ਕੀ ਤੁਸੀਂ ਸਾਡੇ ਨਾਲ ਚੱਲੋਗੇ? ਠੀਕ ਆ, ਈਗਲ ਨੂੰ ਪੁੱਛ ਰਿਹਾ ਹੈ। ਦ ਲਾਇਨ ਨਹੀਂ ਨਹੀਂ ਕਿੱਥੇ ਫਿਰ ਆ ਗਿਆ। ਦ ਈਗਲ ਐਗਰੀਡ ਐਂਡ ਜੁਆਇਨ ਦ ਟੂ। ਜਿਹੜਾ ਈਗਲ ਸੀ, ਇਲ ਸੀ, ਉਹ ਵੀ ਸਹਿਮਤ ਹੋ ਗਈ ਅਤੇ ਉਹਨੇ ਉਹਨਾਂ ਦਾ ਗਰੁੱਪ ਜੁਆਇਨ ਕਰ ਲਿਆ ਦੋਨਾਂ ਦਾ। ਦ ਮਾਊਂਟੇਨ ਵਰ ਟਾਲ ਐਂਡ ਕਰੈਗੀ। ਕਰੈਗੀ ਹੁੰਦਾ ਪਥਰੀਲਾ, ਜਿਹੜਾ ਪਹਾੜ ਸੀ ਉਹ ਬਹੁਤ ਉੱਚਾ ਸੀ ਅਤੇ ਪਥਰੀਲਾ ਸੀ। ਦ ਲਾਇਨ ਸਲੀਪਡ ਔਨ ਦ ਮਾਊਂਟੇਨ ਬਟ ਸਾਗਰ ਕੁਇਕਲੀ ਕਾਊਟ ਹਿਮ ਐਂਡ ਗਿਵ ਹਿਮ ਅ ਹੈਂਡ। ਜਦੋਂ ਉਹ ਪਹਾੜ 'ਤੇ ਚੜ੍ਹ ਰਿਹਾ ਸੀ, ਜਿਹੜਾ ਲਾਇਨ ਸੀ ਉਹ ਸਲਿਪ ਕਰ ਗਿਆ, ਪਰ ਸਾਗਰ ਨੇ ਬੜੀ ਤੇਜ਼ੀ ਦੇ ਨਾਲ ਉਹਨੂੰ ਪਕੜ ਲਿਆ, ਉਹਦਾ ਹੈਂਡ ਪਕੜ ਲਿਆ, ਉਹਦਾ ਹੱਥ ਕਿਹਦਾ? ਲਾਇਨ ਦਾ। ਦ ਲਾਇਨ ਥੈਂਕਸ ਸਾਗਰ ਵੈਨ ਹੀ ਪੁਲਡ ਹਿਮ ਅਪ। ਸਾਗਰ ਨੇ ਜਦੋਂ ਉਹਨੂੰ ਪੁਲਡ ਅਪ ਮੀਨਸ ਉੱਪਰ ਖਿੱਚ ਲਿਆ, ਕਿਹਨੂੰ? ਲਾਇਨ ਨੂੰ। ਤਾਂ ਲਾਇਨ ਨੇ ਸਾਗਰ ਦਾ ਧੰਨਵਾਦ ਕੀਤਾ। ਠੀਕ ਹੈ, ਸਾਨੂੰ ਵੀ ਜਦੋਂ ਸਾਡੇ ਲਈ ਕੋਈ ਕੰਮ ਕਰਦਾ, ਸਾਡੇ ਲਈ ਚੰਗਾ ਕੰਮ ਕਰ ਰਿਹਾ, ਸਾਡੀ ਕੋਈ ਹੈਲਪ ਕਰ ਰਿਹਾ, ਸਾਨੂੰ ਥੈਂਕ ਯੂ ਕਹਿਣਾ ਚਾਹੀਦਾ ਉਹਨੂੰ। ਨੈਕਸਟ ਵਨ ਦਾ ਈਗਲ ਵਾਚ ਇਟ ਐਵਰੀ ਸਟੈਪ ਦੇ ਟੁੱਕ ਵਿਦ ਹਿਸ ਸ਼ਾਰਪ ਆਈਜ਼। ਈਗਲ ਸੀ ਜਿਹੜਾ ਹੁਣ ਇਲ ਸੀ, ਉਹ ਉਹਨਾਂ ਦੇ ਹਰ ਕਦਮ 'ਤੇ ਕੀ ਕਰ ਰਿਹਾ ਸੀ? ਨਿਗਰਾਨੀ ਰੱਖ ਰਿਹਾ ਸੀ ਆਪਣੀਆਂ ਤੇਜ਼ ਤਰਾਰ ਅੱਖਾਂ ਦੇ ਨਾਲ। ਸੂਨ ਦੇ ਰੀਚਡ ਆ ਵੈਲੀ। ਬਹੁਤ ਜਲਦ ਉਹ ਇੱਕ ਘਾਟੀ ਦੇ ਵਿੱਚ, ਵੈਲੀ ਕੀ ਹੁੰਦੀ ਹੈ? ਘਾਟੀ, ਘਾਟੀ ਦੇ ਵਿੱਚ ਪਹੁੰਚੇ। ਦੇਅਰ ਦੇ ਮੈਟ ਅ ਸ਼ੀਪ। ਜਿੱਥੇ ਉਹ ਇੱਕ ਕਿਹਨੂੰ ਮਿਲੇ? ਭੇਡ ਨੂੰ ਮਿਲੇ, ਸ਼ੀਪ ਨੂੰ ਮਿਲੇ। Will you join us in a treasure hunt and keep us warm when it cold? Sagar asked the sheep. Okay, kende hun oh Sagar sheep nu puch reha, assi kithe ja rahe ha, khazane di paal de vich ja rahe ha, ki tusi sade naal challoge, sanu join karoge, jadon thand hougi, cold hougi, odon tusi sanu nigg damoge, is layi. Theek hai, fir sheep ki kandi? Sheep agreed and joined the lion, the eagle and Sagar. ਪਹਿਲਾਂ ਤਿੰਨ ਜਾਣੇ ਸੀ, ਸਾਗਰ ਸੀਗਾ, ਲਾਇਨ ਸੀ ਅਤੇ ਈਗਲ ਸੀ, ਹੁਣ ਚੌਥਾ ਜਿਹੜੀ ਸੀ ਸ਼ੀਪ ਉਹ ਵੀ ਸਹਿਮਤ ਹੋ ਗਈ ਅਤੇ ਇਹਨਾਂ ਦੇ ਗਰੁੱਪ ਦੇ ਵਿੱਚ ਰਲ ਗਈ। ਅ ਕੋਲਡ ਵਿੰਡ ਸਵੈਪਟ ਅਕਰੋਸ ਦ ਵੈਲੀ। ਘਾਟੀ ਦੇ ਵਿੱਚ ਠੰਡੀ ਹਵਾ ਚੱਲ ਰਹੀ ਸੀ। ਦੇ ਆਲ ਹਡਲਡ ਅਗੇਂਸਟ ਸ਼ੀਪ ਹੂ ਕੈਪਟ ਦੈਮ ਵਾਰਮ ਐਂਡ ਕੋਜ਼ੀ। ਓਕੇ, ਹਡਲਡ ਮੀਨਸ ਹੁੰਦਾ ਇਕੱਠੇ ਹੋਣਾ, ਜਾਂ ਆਪਾਂ ਕਹਿ ਸਕਦੇ ਹਾਂ ਗੁੱਛੇਦਾਰ ਕੋਈ ਚੀਜ਼, ਹੈ ਨਾ। ਸੋ ਜਦੋਂ ਕਹਿੰਦੇ ਠੰਡੀ ਹਵਾ ਚੱਲ ਰਹੀ ਸੀ ਘਾਟੀ ਦੇ ਵਿੱਚ, ਸਾਰੇ ਭੇਡ ਦੇ ਦੁਆਲੇ ਇਕੱਠੇ ਹੋ ਗਏ, ਉਹਦੇ ਨਾਲ ਬਾਰਮ ਮੀਨਸ ਉਹਨਾਂ ਨੂੰ ਨਿੱਘ ਮਿਲਿਆ ਅਤੇ ਆਰਾਮ ਮਿਲਿਆ। ਕੋਜ਼ੀ ਮੀਨਸ ਗਰਮ ਅਤੇ ਆਰਾਮਦਾਇਕ। ਠੀਕ, ਦ ਫੋਰ ਫਾਈਨਲੀ ਰੀਚ ਦ ਡੈਜ਼ਰਟ। ਕਿੱਥੇ ਪਹੁੰਚ ਗਏ ਉਹ ਸਾਰੇ? ਫਿਰ ਚਾਰੋਂ ਜਾਣੇ ਮਾਰੂਥਲ ਜਾਂ ਰੇਗਿਸਤਾਨ ਦੇ ਵਿੱਚ। ਵੇਅਰ ਦੇ ਸਾ ਅ ਖੈਮਲ, ਜਿੱਥੇ ਉਹਨਾਂ ਨੇ ਇੱਕ ਊਂਠ ਵੇਖਿਆ। ਯੂ ਆਰ ਕਾਲ ਦ ਸ਼ਿਪ ਆਫ ਦ ਡੈਜ਼ਰਟ। ਵਿਲ ਯੂ ਜੁਆਇਨ ਅ ਟ੍ਰੈਜ਼ਰ ਹੰਟ ਐਂਡ ਹੈਲਪ ਅਸ ਗੈਟ ਅਕਰੋਸ ਦ ਡੈਜ਼ਰਟ? ਸਾਗਰ ਆਸਕਰ ਦ ਖੈਮਲ। ਸਾਗਰ ਨੇ ਹੁਣ ਊਂਠ ਨੂੰ ਪੁੱਛਿਆ। ਠੀਕ, ਕਹਿੰਦੇ ਤੈਨੂੰ ਤਾਂ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ, ਅਸੀਂ ਚੱਲੇ ਹਾਂ ਖਜ਼ਾਨੇ ਦੀ ਭਾਲ ਵਿੱਚ, ਕੀ ਤੂੰ ਸਾਡੇ ਨਾਲ ਰਲੇਗਾ, ਸਾਡੀ ਸਹਾਇਤਾ ਕਰੇਗਾ ਇਸ ਮਾਰੂਥਲ ਜਾਂ ਇਸ ਰੇਗਿਸਤਾਨ ਨੂੰ ਪਾਰ ਕਰਨ ਦੇ ਵਿੱਚ? ਫਿਰ ਕੈਮਲ ਕੀ ਕਹਿੰਦਾ? ਕੈਮਲ ਐਗਰੀਡ। ਕੈਮਲ ਵੀ ਸਹਿਮਤ ਹੋ ਗਿਆ। ਦ ਲਾਇਨ ਦ ਸ਼ੀਪ ਐਂਡ ਸਾਗਰ ਮਾਊਂਟਡ ਦ ਕੈਮਲ ਐਂਡ ਸੈਟ ਆਫ ਹੈਪੀਲੀ ਅਕਰੋਸ ਦ ਵਾਸਟ ਡੈਜ਼ਰਟ। ਕਹਿੰਦੇ ਹੁਣ ਜਿਹੜੇ ਸਾਰੇ ਚਾਰੇ ਜਾਣੇ ਸੀਗੇ, ਲਾਇਨ, ਸਾਗਰ ਅਤੇ ਸ਼ੀਪ, ਹੈ ਨਾ, ਇਹ ਕਿੱਥੇ ਬਹਿ ਗਏ? ਕੈਮਲ ਦੀ ਪਿੱਠ 'ਤੇ ਚੜ੍ਹ ਕੇ ਬਹਿ ਗਏ। ਠੀਕ ਹੈ, ਅਤੇ ਯਾਤਰਾ ਸ਼ੁਰੂ ਕਰਤੀ ਖੁਸ਼ੀ ਖੁਸ਼ੀ। ਕਿਹਦੇ ਵਿੱਚ ਦੀ ਨਿਕਲਣ ਲਈ? ਵਾਸਟ, ਵਾਸਟ ਮੀਨਸ ਦਾ ਬਹੁਤ ਵੱਡਾ ਰੇਗਿਸਤਾਨ ਸੀ ਜਿਹੜਾ, ਉਹਨੂੰ ਪਾਰ ਕਰਨ ਦੀ ਯਾਤਰਾ ਸ਼ੁਰੂ ਕਰਤੀ। ਈਗਲ ਕੀ ਸੀ? ਉਹ ਹਵਾ ਦੇ ਵਿੱਚ ਉੱਡ ਰਿਹਾ ਸੀ, ਨਿਗਰਾਨੀ ਕਰ ਰਿਹਾ ਸੀ ਉਹਨਾਂ ਦੀ। ਓਕੇ, ਨੈਕਸਟ ਅਦਾ ਈਗਲ ਕੈਪਟ ਗਾਈਡਿੰਗ ਦੈਮ। ਈਗਲ ਸੀ ਜਿਹੜੀ ਇਲ ਸੀ, ਉਹਨਾਂ ਨੂੰ ਉਹ ਗਾਈਡ ਕਰ ਰਹੀ ਸੀਗੀ। ਦ ਕੈਮਲ ਵਗੇਨ ਗਲੋਪਿੰਗ। ਗਲੋਪਿੰਗ ਮੀਨਸ ਹੁੰਦਾ ਤੇਜ਼ ਦੌੜਨਾ, ਰਨ ਫਾਸਟ। ਕੈਮਲ ਸੀ ਜਿਹੜਾ ਤੇਜ਼ ਤੇਜ਼ ਦੌੜਨ ਲੱਗਿਆ। ਅਕਰੋਸਿੰਗ ਦ ਡੈਜ਼ਰਟ ਔਨ ਦ ਕੈਮਲਸ ਬੈਕ ਵਾਸ ਥ੍ਰਿਲਿੰਗ।
ਹੁਣ ਊਂਠ ਦੀ ਪਿੱਠ 'ਤੇ ਬੈਠ ਕੇ ਰੇਗਿਸਤਾਨ ਦੇ ਵਿੱਚੋਂ ਦੀ ਲੰਘਣਾ ਜਾਂ ਯਾਤਰਾ ਕਰਨੀ ਬੜਾ ਹੀ ਰੋਮਾਂਚਿਕ ਸਫ਼ਰ ਸੀ ਉਹਨਾਂ ਦੇ ਲਈ। ਦ ਫਾਈਵ ਫਾਈਨਲੀ ਰੀਚਡ ਦ ਓਸ਼ਨ ਵੇਅਰ ਦੇ ਮੈਟ ਆ ਟਰਟਲ। ਆਖਰਕਾਰ ਫਾਈਨਲੀ ਮੀਨਸ ਆਖਰਕਾਰ ਪੰਜੇ ਜਣੇ ਕਿੱਥੇ ਪਹੁੰਚ ਗਏ, ਸਾਗਰ 'ਚ ਪਹੁੰਚ ਗਏ। ਉੱਥੇ ਉਹ ਇੱਕ ਕੱਛੂ ਕੁੰਮੇ ਨੂੰ ਮਿਲੇ। ਕੈਨ ਯੂ ਹੈਲਪ ਅਸ ਟੂ ਕਰੋਸ ਦ ਓਸ਼ਨ, ਹੁਣ ਉਹਨੂੰ ਪੁੱਛਦੇ ਨੇ ਕੀ ਤੂੰ ਸਾਨੂੰ ਇਸ ਸਾਗਰ ਨੂੰ ਪਾਰ ਕਰਨ ਦੇ ਵਿੱਚ ਸਹਾਇਤਾ ਕਰੇਗਾ। ਵੀ ਆਰ ਔਨ ਆ ਟ੍ਰੈਜ਼ਰ ਹੰਟ, ਅਸੀਂ ਸਾਰੇ ਖਜ਼ਾਨੇ ਦੀ ਭਾਲ ਵਿੱਚ ਚੱਲੇ ਹਾਂ, ਸੈਡ ਸਾਗਰ ਟੂ ਦ ਟਰਟਲ, ਸਾਗਰ ਨੇ ਕੱਛੂ ਕੁੰਮੇ ਨੂੰ ਕਿਹਾ। ਹੁਣ ਅੱਗੇ ਫਿਰ ਦੇਖੋ ਕੀ ਕਹਿੰਦਾ ਉਹ, ਵੀ ਕਰਾ ਦੂੰ ਮੈਂ ਤੁਹਾਨੂੰ ਸਾਗਰ ਪਾਰ। ਦ ਟਰਟਲ ਐਗਰੀਡ ਐਂਡ ਜੁਆਇੰਡ ਦ ਲਾਇਨ, ਦ ਈਗਲ, ਦ ਸ਼ੀਪ, ਦ ਕੈਮਲ ਐਂਡ ਸਾਗਰ। ਟਰਟਲ ਸੀ ਜਿਹੜਾ ਉਹ ਵੀ ਸਹਿਮਤ ਹੋ ਗਿਆ ਅਤੇ ਉਹਨਾਂ ਦੇ ਗਰੁੱਪ ਦੇ ਵਿੱਚ ਸ਼ਾਮਿਲ ਹੋ ਗਿਆ, ਜੁਆਇਨ ਕਰ ਲਿਆ ਉਹਨੇ ਉਹਨਾਂ ਦਾ ਗਰੁੱਪ। ਕਿਹਦਾ? ਸ਼ੇਰ ਦਾ, ਇੱਲ ਦਾ, ਭੇਡ ਦਾ, ਊਂਠ ਦਾ ਅਤੇ ਸਾਗਰ ਦਾ। ਦ ਰਫ ਵੇਵਸ ਆਲਮੋਸਟ ਟ੍ਰੌਮਡ ਦੈਮ, ਬਟ ਟਰਟਲ ਸਵੈਮ ਸਕਿੱਲਫੁਲੀ ਐਂਡ ਟੁੱਕ ਦੈਮ ਅਕਰੋਸ ਦ ਓਸ਼ਨ। ਹੁਣ ਉਹ ਸਾਗਰ ਦੇ ਵਿੱਚ ਦੀ ਲੰਘ ਰਹੇ ਨੇ, ਜਿਹੜੀਆਂ ਉਹਦੀਆਂ ਲਹਿਰਾਂ ਨੇ ਸਾਗਰ ਦੀਆਂ, ਉਹ ਡਰਾਉਂਡ ਦੈਮ, ਉਹ ਉਹਨਾਂ ਨੂੰ ਕੀ ਕਰ ਰਹੀਆਂ ਨੇ, ਡਬਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਪਰ ਜਿਹੜਾ ਟਰਟਲ ਸੀ, ਕੱਛੂ ਕੁੰਮਾ ਸੀ, ਉਹ ਤਾਂ ਬੜੀ ਆਸਾਨੀ ਨਾਲ ਪਾਣੀ ਦੇ ਵਿੱਚ ਤੈਰ ਸਕਦਾ, ਸਕਿੱਲਫੁੱਲੀ ਤੈਰ ਕੇ ਉਹਨਾਂ ਨੂੰ ਸਾਰਿਆਂ ਨੂੰ ਪਾਰ ਕਰਾਤਾ। ਕਿਵੇਂ ਪਾਰ ਕਰਾਤਾ? ਉਹ ਸਾਰੇ ਉਹਦੀ ਪਿੱਠ 'ਤੇ ਚੜ੍ਹੇ ਬੈਠੇ ਸੀ ਨਾ, ਇਸ ਲਈ ਉਹਨੇ ਉਹਨਾਂ ਨੂੰ ਸਾਰਿਆਂ ਨੂੰ ਪਾਰ ਕਰਾਤਾ। ਹੁਣ ਅੱਗੇ ਦੇਖੋ ਫਿਰ ਕੀ ਹੋਇਆ। ਦ ਸਿਕਸ ਆਫ ਦੈਮ ਮੈਟ ਐਨ ਆਊਲ ਔਨ ਦਾ ਅਦਰ ਸਾਈਡ। ਅਦਰ ਸਾਈਡ ਮੀਨਸ ਜਦੋਂ ਉਹਨਾਂ ਨੇ ਸਾਗਰ ਪਾਰ ਕਰ ਲਿਆ, ਇੱਕ ਸਾਈਡ ਤੋਂ ਚੱਲੇ ਉਹ ਕੱਛੂ ਕੁੰਮੇ ਦੀ ਪਿੱਠ 'ਤੇ ਬੈਠ ਕੇ, ਫਿਰ ਪਾਰ ਕਰਕੇ ਦੂਜੇ ਬੰਨੇ ਚਲੇ ਗਏ ਦੂਜੇ ਕਿਨਾਰੇ 'ਤੇ। ਫਿਰ ਉੱਥੇ ਉਹਨਾਂ ਨੂੰ ਇੱਕ ਕੀ ਮਿਲਿਆ? ਉੱਲੂ ਮਿਲਿਆ। ਦ ਓਲਡ ਆਊਲ ਸਪੋਕ ਫਰੋਮ ਹਿਸ ਅਨਸੈਂਟ ਵਿਜ਼ਡਮ, ਕੰਗਰੈਚੁਲੇਸ਼ਨ, ਯੂ ਹੈਵ ਫਾਊਂਡ ਦ ਟ੍ਰੈਜ਼ਰ। ਹੁਣ ਜਿਹੜਾ ਉੱਲੂ ਸੀ ਉਹ ਬੋਲਿਆ ਉਹਨਾਂ ਨੂੰ, ਉਹਨੇ ਆਪਦੀ ਜਿਹੜੀ ਉਹਦੇ ਕੋਲ ਸਿਆਣਪ ਸੀ ਹਜ਼ਾਰਾਂ ਸਾਲਾਂ ਦੀ, ਪ੍ਰਾਚੀਨ ਸਿਆਣਪ ਸੀ, ਉਹਦੇ ਆਧਾਰ 'ਤੇ ਉਹ ਬੋਲਦਾ ਅਤੇ ਉਹਨਾਂ ਨੂੰ ਕਹਿੰਦਾ ਵਧਾਈਆਂ ਵਧਾਈਆਂ ਵਧਾਈਆਂ, ਯੂ ਹੈਵ ਫਾਊਂਡ ਦ ਟ੍ਰੈਜ਼ਰ, ਤੁਸੀਂ ਖਜ਼ਾਨਾ ਲੱਭ ਲਿਆ। ਠੀਕ, ਹੁਣ ਉਹ ਹੈਰਾਨ ਹੋ ਗਏ ਵੀ ਉੱਲੂ ਕਹਿੰਦਾ ਤੁਸੀਂ ਖਜ਼ਾਨਾ ਲੱਭ ਲਿਆ, ਅਸੀਂ ਤਾਂ ਹਜੇ ਹੁਣ ਓਸ਼ਨ ਪਾਰ ਕਰਕੇ ਆਏ ਹੀ ਹਾਂ, ਹੈ ਨਾ, ਵੀ ਸਾਡੇ ਕੋਲ ਤਾਂ ਕੁਛ ਨਹੀਂ ਹੈ। ਫਿਰ ਉਹ ਕੀ ਕਹਿੰਦੇ ਹੈਰਾਨੀ ਨਾ, ਵੇਅਰ ਇਟ ਇਜ਼, ਉਹ ਕਹਿੰਦੇ ਕਿੱਥੇ ਆ ਖਜ਼ਾਨਾ। ਦੇ ਆਲ ਆਸਕਡ ਇਨ ਸਰਪ੍ਰਾਈਜ਼, ਸਾਰੇ ਹੈਰਾਨੀ ਨਾਲ ਪੁੱਛਣ ਲੱਗੇ ਕਿ ਖਜ਼ਾਨਾ ਕਿੱਥੇ ਹੈ, ਸਾਨੂੰ ਤਾਂ ਹਜੇ ਕੁਛ ਲੱਭਿਆ ਹੀ ਨਹੀਂ। ਟੂਗੈਦਰ ਯੂ ਹੈਵ ਕਰੋਸ ਦ ਫੋਰੈਸਟ, ਹੁਣ ਫਿਰ ਉੱਲੂ ਬੋਲਿਆ ਕਹਿੰਦਾ ਤੁਸੀਂ, ਟੂਗੈਦਰ ਮੀਨਸ ਇਕੱਠੇ, ਤੁਸੀਂ ਇਕੱਠਿਆਂ ਨੇ ਜੰਗਲ ਪਾਰ ਕੀਤਾ, ਹੈ ਨਾ। ਕਲਾਈਮ ਦ ਮਾਊਂਟੇਨ, ਪਹਾੜਾਂ 'ਤੇ ਚੜ੍ਹੇ, ਬਰੇਵਡ ਦ ਡੈਜ਼ਰਟ ਐਂਡ ਸਵੈਮ ਅਕਰੋਸ ਦ ਓਸ਼ਨ, ਫਿਰ ਤੁਸੀਂ ਮਾਰੂਥਲ ਪਾਰ ਕੀਤਾ, ਫਿਰ ਤੁਸੀਂ ਸਾਗਰ ਪਾਰ ਕੀਤਾ। ਯੂ ਕੁਡ ਨੈਵਰ ਹੈਵ ਡਨ ਇਟ ਵਿਦਆਊਟ ਦ ਹੈਲਪ ਆਫ ਵਨ ਅਨਦਰ, ਤੁਸੀਂ ਕਦੇ ਵੀ ਇਹ ਕੰਮ ਸੀ ਜਿਹੜਾ ਇਕੱਲਿਆਂ ਨਹੀਂ ਸੀ ਕਰ ਸਕਦੇ, ਇੱਕ ਦੂਜੇ ਦੀ ਸਹਾਇਤਾ ਤੋਂ ਬਿਨਾਂ ਨਹੀਂ ਸੀ ਕਰ ਸਕਦੇ। ਹੁਣ ਜੇ ਤੁਹਾਨੂੰ ਧਿਆਨ ਹੋਵੇ, ਜੰਗਲ ਪਾਰ ਕਰਨ ਲਈ, ਜੰਗਲ ਦੇ ਵਿੱਚ ਬਹੁਤ ਖਤਰਨਾਕ ਜਾਨਵਰ ਹੁੰਦੇ ਨੇ, ਉਹਨੂੰ ਕਿਹਦੀ ਸਹਾਇਤਾ ਦੀ ਜ਼ਰੂਰਤ ਪਈ, ਕਿਹਦੀ ਹੈਲਪ ਦੀ? ਲਾਇਨ ਦੀ। ਲਾਇਨ ਜੰਗਲ ਦਾ ਰਾਜਾ ਗਾ ਅਤੇ ਬਹੁਤ ਹੀ ਬਰੇਵ ਆ, ਇਸ ਲਈ ਬਾਕੀ ਸਾਰੇ ਐਨੀਮਲਸ ਉਹ ਤੋਂ ਡਰਦੇ ਨੇ, ਇਸ ਲਈ ਉਹਨੇ ਈਜ਼ੀਲੀ ਜੰਗਲ ਨੂੰ ਪਾਰ ਕਰ ਲਿਆ। ਫਿਰ ਮਾਊਂਟੇਨ 'ਤੇ ਚੜ੍ਹਾਈ ਕੀਤੀ, ਜਿੱਥੋਂ ਲਾਇਨ ਸੀ ਜਿਹੜਾ ਸਲਿੱਪ ਹੋ ਗਿਆ ਸੀ, ਉਹ ਸਾਗਰ ਨੇ ਉੱਥੇ ਉਹਦੀ ਹੈਲਪ ਕੀਤੀ, ਉਹਨੂੰ ਸੇਵ ਕੀਤਾ। ਫਿਰ ਰਸਤੇ ਦੱਸੇ ਕਿ ਨੇ? ਈਗਲ ਨੇ ਦੱਸੇ ਉਹਨੂੰ, ਜੇ ਕੋਈ ਖਤਰਾ ਆਉਂਦਾ ਸੀ ਉਹ ਅਵੇਅਰ ਕਰਦਾ ਸੀ। ਉਸ ਤੋਂ ਬਾਅਦ ਉਹ ਕਿੱਥੇ ਪਹੁੰਚੇ? ਮਾਰੂਥਲ ਦੇ ਵਿੱਚ ਪਹੁੰਚੇ, ਜਿੱਥੇ ਮਾਰੂਥਲ ਦਾ ਜਹਾਜ਼ ਕਿਹੜਾ ਗਾ? ਖੈਮਲ। ਉਹਨੇ ਉਹਨੂੰ ਆਪਣੀ ਪਿੱਠ 'ਤੇ ਸਾਰਿਆਂ ਨੂੰ ਬਿਠਾ ਕੇ ਉਹਨਾਂ ਨੂੰ ਰੇਗਿਸਤਾਨ ਪਾਰ ਕਰਾਇਆ। ਫਿਰ ਓਸ਼ਨ 'ਚ ਆ ਗਏ। ਦੇਖੋ ਉਹਨਾਂ 'ਚ ਕੋਈ ਵੀ ਇਸ ਯੋਗ ਨਹੀਂ ਸੀ ਕਿ ਉਹ ਸਮੁੰਦਰ ਨੂੰ ਤੈਰ ਕੇ ਪਾਰ ਕਰ ਸਕੇ। ਫਿਰ ਉੱਥੇ ਟਰਟਲ ਨੇ ਉਹਨਾਂ ਦੀ ਹੈਲਪ ਕੀਤੀ, ਉਹ ਉਹਨਾਂ ਨੂੰ ਪਾਰ ਲੈ ਕੇ ਗਿਆ। ਠੀਕ, ਸਮਝ ਗਏ, ਇੱਕ ਦੂਜੇ ਦੀ ਸਾਰਿਆਂ ਨੇ ਹੈਲਪ ਕੀਤੀ। ਸੈਡ ਆਊਟ, ਇਹ ਉੱਲੂ ਨੇ ਉਹਨਾਂ ਨੂੰ ਕਿਹਾ, ਦੇ ਆਲ ਲੁਕਡ ਐਟ ਵਨ ਐਂਡ ਅਦਰ ਐਂਡ ਰਿਲਾਈਜ਼ ਦੈਟ ਦ ਆਊਲ ਵਾਸ ਰਾਈਟ, ਉਹ ਸਾਰੇ ਇੱਕ ਦੂਜੇ ਦੇ ਵੱਲ ਵੇਖਣ ਲੱਗੇ ਅਤੇ ਉਹਨਾਂ ਨੇ ਮਹਿਸੂਸ ਕੀਤਾ, ਰਿਲਾਈਜ਼ ਮੀਨਸ ਮਹਿਸੂਸ ਕੀਤਾ ਕਿ ਉੱਲੂ ਜੋ ਕਹਿ ਰਿਹਾ ਉਹ ਬਿਲਕੁਲ ਸਹੀ ਆ। ਹਾਂ ਬਿਲਕੁਲ, ਅਸੀਂ ਇੱਕ ਦੂਜੇ ਦੀ ਸਹਾਇਤਾ ਬਿਨਾਂ ਇਹ ਕੰਮ ਕਰ ਹੀ ਨਹੀਂ ਸੀ ਸਕਦੇ।
दे हैड फाउंड फ्रेंडशिप। उन्होंने की लभ्या? खजाना लभण चले सी। खजाने का मतलब हुंदा सोना चांदी रुपए जां दब्बे विक तो मिल जाण, उहनूं असीं कहिंदे खजाना, है ना। पर उन्होंने कहड़ा खजाना लभ्या? इत्थे दोस्ती का खजाना लभ्या। इंडीड दे हैड फाउंड द ग्रेटेस्ट ट्रेजर एवर। उन्होंने इत्थे सारयां चों असल विच, इंडीड का मतलब हुंदा असल दे विच, उन्होंने हुण तक दा सब तो वड्डा खजाना सी जिहड़ा मिल गया सी। ग्रेटेस्ट, सब तो महान खजाना दोस्ती है जो उन्होंने इत्थे प्राप्त हो गई सी। सो बेटा ये तुहाडी स्टोरी अ ट्रेजर हंट, नाइन्थ लैसन दे अंडर तुहानू दित्ती है बुक। ते आई होप कि तुसी नाल दी नाल रीड भी कीती हो और तुहानू समझ भी लग गए होने। हुण तुहाडा काम की है, जिन्हें इहदे विच जिहड़े प्री रीडिंग वर्ड आए ने उन्हां दे मीनिंग तुसी इत्थे नोट डाउन करने ने, तुसी लैसन दे विच जो सुने ने, ठीक है। अगर वीडियो तुहानू पसंद आई, तुहाडे काम दी आ, तुहाडा कोई हैल्प होई इहदे नाल, तां लाइक करना, शेयर करना वीडियो नू, ठीक है। कमेंट भी कर दिओ अगर चंगा लग्या, तद भी नहीं लग्या तद तुसी दस सकते हो अगर कोई कमी पेशी आ। चैनल नू सबसक्राइब करना, बने रहना चैनल दे नाल। ते हुण मेरा ऑलमोस्ट 6th-8th दा काम डन हो चुकिया, हुण मैं 7th दी वीडियोज़ रैगूलरली अपलोड करांगी। सो बने रहना, स्टे ट्यून्ड विद चैनल, कीप रीडिंग, कीप प्रैक्टिसिंग। टिल दैन बाय बाय, मिलते हैं अगली वीडियो के नाल।